ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੌੜੀ ਰਾਗ ਦੇ ਵਿੱਚ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਪਹਿਲੀਆਂ ਦੋਵੇਂ ਤੁਕਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਾਉ ਦੀਆਂ ਬਖਸ਼ਿਸ਼ ਕੀਤੀਆਂ ਹਨ। ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਗੌੜੀ ਰਾਗ ਦੇ ਵਿੱਚ 199 ਅੰਗ ਤੇ 169 ਸ਼ਬਦ ਹੈ। ਜਨ ਕੀ ਧੂਰ ਮਨ ਮੀਠ ਖਟਾਨੀ। ਗੁਰਮੁਖਾਂ ਪਿਆਰਿਆਂ ਦੀ, ਸੰਤਾਂ ਦੀ, ਸਾਧੂਆਂ ਦੀ, ਗੁਰਸਿੱਖਾਂ ਦੀ ਸੰਗਤ ਦੀ, ਸੰਤ ਜਿਨ੍ਹਾਂ ਦੇ ਚਰਨਾਂ ਦੀ ਧੂੜ, ਉਹਦੇ ਮਨ ਨੂੰ ਮੀਠ ਖਟਾਨੀ ਹੁੰਦੀ, ਪਿਆਰੀ ਲੱਗੀ ਹੈ। ਪੂਰਬ ਕਰਮ ਲਿਖਿਆ ਤੁਰ ਪ੍ਰਾਣੀ ਰਹਾਉ। ਜਿਸ ਪ੍ਰਾਣੀ ਦੇ ਮੱਥੇ ਤੇ ਧੁਰ ਤੋਂ ਹੀ ਕੋਈ ਪੂਰਬਲਾ ਪਿਛਲਾ ਚੰਗਾ, ਪਿਛਲੇ ਜਨਮ ਦਾ ਚੰਗਾ ਹੀ ਕਰਮ ਲਿਖਿਆ ਹੋਇਆ ਹੋਵੇ, ਉਹਨੂੰ ਹੀ ਗੁਰਮੁਖਾਂ ਦੀ ਧੂੜੀ ਚੰਗੀ ਲੱਗਦੀ ਹੈ। ਸੰਤ ਮਹਾਤਮਾ ਦੀ, ਬ੍ਰਹਮ ਗਿਆਨੀਆਂ ਦੀ, ਸਾਧ ਸੰਗਤ ਦੀ ਧੂੜੀ ਜਿਸ ਪ੍ਰਕਾਰ ਭਾਗਾਂ ਦੇ ਨਾਲ ਜੀਵ ਨੂੰ ਨਾਮ ਚੰਗਾ ਲੱਗਦਾ, ਚੰਗੇ ਭਾਗਾਂ ਦਾ ਸਦਕਾ ਹੀ ਸੰਗਤ ਚੰਗੀ ਲੱਗਦੀ ਹੈ। ਚੰਗੇ ਭਾਗਾਂ ਨਾਲ ਹੀ ਬਾਣੀ ਮਿੱਠੀ ਲੱਗਦੀ ਹੈ। ਇਹ ਵਿਚਾਰ ਮਨ ਦੇ ਅੰਦਰ ਕਰ ਲੈਣੀ ਆਪਾਂ ਨੇ ਕਿ ਜੇ ਆਪਣੇ ਭਾਗ ਚੰਗੇ ਨੇ ਤਾਂ ਆਪਾਂ ਨੂੰ ਗੁਰੂ ਘਰ ਨਾਲ ਪਿਆਰ ਹੈ। ਚੰਗੇ ਭਾਗਾਂ ਨੂੰ ਹੀ ਬਾਣੀ ਨਾਲ, ਸੰਗਤ ਨਾਲ, ਗੁਰਸਿੱਖਾਂ ਨਾਲ, ਗੁਰਮੁਖਾਂ ਨਾਲ, ਸੰਤਾਂ ਮਹਾਤਮਾ ਨਾਲ ਸਾਡਾ ਪਿਆਰ ਬਣਦਾ। ਜੇ ਭਾਗਾਂ ਵਿੱਚ ਨਹੀਂ ਲਿਖਿਆ ਹੋਇਆ ਫਿਰ ਸਾਡਾ ਪਿਆਰ ਮਨਮੁਖਾਂ ਦੇ ਨਾਲ ਹੋ ਜਾਂਦਾ। ਅੰਗ ਬੁੱਧ ਮਨ ਪੂਰ ਥਿੰਧਾਈ, ਸਾਧ ਧੂਰ ਕਰ ਸੁੱਧ ਮੰਜਾਈ। 200 ਅੰਗ ਤੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਬੁੱਧੀ ਵਿੱਚ ਜੋ ਹੰਗਤਾ ਹੈ ਇਹੀ ਮਨ ਨੂੰ ਪੂਰਨ ਥੰਧਿਆਈ ਚਿਕਣਾਈ ਲੱਗੀ ਹੋਈ ਹੈ। ਅੰਗ ਬੁੱਧ ਮਨ ਪੂਰ ਥਿੰਧਾਈ, ਹੰਗਤਾ ਵਾਲੀ ਬੁੱਧੀ ਵਿੱਚ ਜੋ ਮਨ ਪੂਰੀ ਤਰ੍ਹਾਂ ਇਸ ਤਰ੍ਹਾਂ ਕਈ ਸਰੂਪਾਂ 'ਚ ਪਾਠ ਵਿਧਾਈ ਵੀ ਆਉਂਦਾ, ਉੱਥੇ ਭਾਵ ਅਰਥ ਹੈ ਬਿੰਨਿਆ ਹੋਇਆ ਮਨ। ਉਸ ਮਨ ਨੂੰ ਸੰਤਾਂ ਦੀ ਚਰਨ ਧੂੜੀ ਨਾਲ ਮਾਂਝ ਕੇ ਸ਼ੁੱਧ ਕੀਤਾ। ਜਿੱਥੇ ਪਾਠ ਥਿੰਧਾਈ ਹੈ ਉੱਥੇ ਬੁੱਧੀ ਵਿੱਚ ਹੰਗਤਾ ਹੈ, ਇਹੀ ਮਨ ਨੂੰ ਪੂਰਨ ਥੰਧਿਆਈ ਲੱਗੀ ਹੋਈ ਹੈ। ਸਾਧ ਧੂਰ ਕਰ ਸੁੱਧ ਮੰਜਾਈ, ਸੰਤਾਂ ਦੀ ਚਰਨ ਧੂੜੀ ਨਾਲ ਮੰਜਾਈ ਮਾਂਝ ਕੇ ਇਸ ਮਨ ਨੂੰ ਸ਼ੁੱਧ ਕੀਤਾ। ਅਨਕ ਜਲਾ ਜੇ ਧੋਵੈ ਦੇਹੀ, ਮੈਲ ਨਾ ਉਤਰੈ ਸੁੱਧ ਨਾ ਤੇਹੀ। ਤੀਰਥਾਂ ਦੇ ਜਲ ਨਾਲ ਜੇਕਰ ਅਨੇਕ ਵਾਰੀ ਸਥੂਲ ਦੇਹ ਨੂੰ ਧੋਣਾ ਕਰੇ, 68 ਤੀਰਥਾਂ ਦਾ ਇਸ਼ਨਾਨੀ ਵੀ ਹੋ ਜਾਵੇ ਤਾਂ ਵੀ ਕਹਿੰਦੇ ਉਹ ਹੰਗਤਾ ਰੂਪੀ ਮੈਲ ਨਹੀਂ ਉਤਰਨੀ, ਨਾ ਹੀ ਉਹ ਦੇਹੀ ਸ਼ੁੱਧ ਹੁੰਦੀ ਹੈ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰ ਸਿਮਰ ਸਿਮਰ ਕਾਟਿਆ ਪਉ ਕਾਲ। ਸਦਾ ਕਿਰਪਾਲੂ ਜੋ ਸਤਿਗੁਰੂ ਹਨ ਉਹਨਾਂ ਦਾ ਦਰਸ਼ਨ ਜਿਹਨੂੰ ਮਿਲਿਆ ਹੈ, ਉਹਨੇ ਹਰੀ ਦੇ ਸਿਮਰਨ ਨੂੰ ਸਿਮਰ ਕੇ ਕਾਲ ਦਾ ਡਰ ਕੱਟ ਲਿਆ ਆਪਣਾ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। ਮੁਕਤ ਭੁਗਤ ਜੁਗਤ ਹਰ ਨਾਉ, ਮੁਕਤੀ ਦੀ ਜੁਗਤੀ ਅਤੇ ਭੁਗਤੀ ਦੀ ਜੁਗਤੀ ਪਰਮਾਤਮਾ ਦੇ ਨਾਮ ਜਪਣ ਨਾਲ ਹੀ ਪ੍ਰਾਪਤ ਹੁੰਦੀ ਹੈ। ਅਸਲ ਵਿੱਚ ਬਹੁਤ ਸਾਰੇ ਲੋਕ ਪੁੱਛਦੇ ਨੇ ਨਾਮ ਦੀ ਜੁਗਤੀ ਕੀ ਹੈ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਆਪਾਂ ਨੂੰ ਕਿ ਮੁਕਤੀ ਦੀ ਜੁਗਤੀ ਅਤੇ ਭੁਗਤੀ ਦੀ ਜੁਗਤੀ ਨਾਮ ਹੀ ਹੈ। ਨਾਮ ਜਪਣ ਨਾਲ ਹੌਲੀ ਹੌਲੀ ਆਪੇ ਆਪ ਹੀ ਸਾਰੀਆਂ ਹੀ ਯੁਗਤੀਆਂ ਬੰਦੇ ਨੂੰ ਆ ਜਾਂਦੀਆਂ ਨੇ। ਜੇ ਭੋਗ ਮੋਖ ਚਾਹੁੰਦੇ ਹੋ ਤਾਂ ਪ੍ਰੇਮਾ ਭਗਤੀ ਸਹਿਤ ਗੁਣਾਂ ਨੂੰ ਗਾਉਣਾ ਕਰੋ, ਸਭ ਕੁਛ ਮਿਲ ਜਾਣਾ।
ਭੋਗ ਤੋਂ ਭਾਵ ਇਹ ਸੰਸਾਰ ਦੇ ਪਦਾਰਥ, ਮੋਖ ਤੋਂ ਭਾਵ ਕਲਿਆਣ।